ਸਾਡਾ YouTube ਚੈਨਲ ਦੇਖ ਰਹੇ ਸਾਰੇ ਸਟੂਡੈਂਟਸ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਗੁੱਡ ਮਾਰਨਿੰਗ। ਨਵਾਂ ਦੀ ਵੀਡੀਓ ਸਟਾਰਟ ਕਰਨ ਲੱਗੇ ਹਾਂ। ਜਿਵੇਂ ਅਸੀਂ ਪਹਿਲਾਂ 6th ਕਲਾਸ ਦੇ ਫਸਟ ਚੈਪਟਰ ਦੀ ਇੰਟਰੋਡਕਸ਼ਨ ਪਾਰਟ ਦੀ ਵੀਡੀਓ ਦੇਖੀ ਸੀ, ਹੁਣ ਆਪਾਂ ਇਹਦੀ ਐਕਸਰਸਾਈਜ਼ ਸੋਲਵ ਕਰਾਂਗੇ। ਮੀਨਸ 6th ਕਲਾਸ ਦੀ ਆਪਾਂ ਫਸਟ ਐਕਸਰਸਾਈਜ਼ 1.1 ਦੇ ਕੁਐਸਚਨ ਸੋਲਵ ਕਰਾਂਗੇ। ਪਹਿਲਾਂ ਅਸੀਂ ਇੰਟਰੋਡਕਸ਼ਨ ਪਾਰਟਸ ਦੇ ਵਿੱਚ ਨੰਬਰ ਕੀ ਹੁੰਦੇ ਨੇ ਇਹਨਾਂ ਬਾਰੇ ਜਾਣਿਆ ਸੀਗਾ, ਹੁਣ ਅਸੀਂ 1 ਬਾਈ 1 ਇਹਦੇ ਕੁਐਸਚਨ ਸੋਲਵ ਕਰਾਂਗੇ। ਦੇਖੋ ਸਾਡਾ ਫਸਟ ਕੁਐਸਚਨ ਕੀ ਹੈ, ਫਿਲ ਇਨ ਦੀ ਬਲੈਂਕਸ। मीनस की करना ਅਸੀਂ ਨੇ ਇਹਨਾਂ ਫਿਲ ਅਪਸ ਨੂੰ ਫਿਲ ਕਰਨਾਗਾ। ਫਸਟ ਫਿਲ ਅਪ ਕੀ ਹੈ ਸਾਡੀ 1 ਲੱਖ ਇਜ਼ ਇਕੁਅਲ ਟੂ 10,000। मीनस की करना ਅਸੀਂ ਇੱਥੇ 1 ਲੱਖ ਇਜ਼ ਇਕੁਅਲ ਟੂ 10,000 ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਅਸੀਂ ਇਕੁਅਲ ਬਣਾਉਣਾ ਹੈ। ਇਕੁਅਲ ਕਿਵੇਂ ਬਣਾਉਣਾ ਹੈ, ਦੇਖੋ ਹੁਣ 1 ਲੱਖ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 5 ਤੇ 10,000 ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ मीनस 10,000। 10,000 ਦਾ मीनिंग ਕੀ ਹੋ ਗਿਆ 10,000। 10,000 ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੋਣਗੀਆਂ 4। ਹੁਣ ਦੇਖੋ ਆਹ ਵਾਲੀਆਂ 4 ਜ਼ੀਰੋਜ਼ ਤੇ ਆਹ ਵਾਲੀਆਂ 4 ਜ਼ੀਰੋਜ਼ ਇਹ ਆਪਸ ਦੇ ਵਿੱਚ ਕੈਂਸਲ ਹੋ ਗਈਆਂ। ਹੁਣ ਸਾਡੇ ਕੋਲ ਕੀ ਬਚਿਆ ਓਨਲੀ 10। ਤਾਂ ਇਕੁਅਲ ਬਣਾਉਣ ਲਈ ਅਸੀਂ ਕੀ ਕਰਾਂਗੇ, ਇੱਥੇ ਫਿਲਿੰਗ ਦੀ ਬਲੈਂਕਸ ਦੇ ਵਿੱਚ ਕੀ ਫਿਲ ਕਰਾਂਗੇ ਅਸੀਂ 10। ਇਕੁਅਲ ਹੋ ਗਿਆ। ਨਾ ਹੁਣ ਸਾਡੀ ਸੈਕਿੰਡ ਫਿਲਿੰਗ ਦੀ ਬਲੈਂਕਸ ਹੁਣ ਕੀ ਹੈ ਸਾਡਾ ਸੈਕਿੰਡ 1 ਮਿਲੀਅਨ ਇਜ਼ ਇਕੁਅਲ ਟੂ ਡੈਸ਼ 100,000। ਹੁਣ ਮਿਲੀਅਨ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 1 ਮਿਲੀਅਨ ਦੇ ਵਿੱਚ 6 ਜ਼ੀਰੋਜ਼ ਹੁੰਦੀਆਂ ਨੇ। 100,000 ਦੇ ਵਿੱਚ ਕਿੰਨੀਆਂ ਹੋਣਗੀਆਂ 5। ਦੇਖੋ ਇਹ ਵਾਲੀਆਂ 5 ਜ਼ੀਰੋਜ਼ ਤੇ ਇਹ ਵਾਲੀਆਂ 5 ਜ਼ੀਰੋਜ਼ ਇਹ ਕੈਂਸਲ ਹੋ ਗਈਆਂ। ਸਾਡੇ ਕੋਲ ਕੀ ਬਚਿਆ ਓਨਲੀ 10। ਤਾਂ ਇੱਥੇ ਕੀ ਆ ਜਾਊਗਾ 10। ਦੋਨੋਂ ਇਕੁਅਲ ਹੋ ਗਏ। 1 ਮਿਲੀਅਨ ਇਜ਼ ਇਕੁਅਲ ਟੂ 100,000। ਠੀਕ ਹੈ ਜੀ। ਨਾ ਹੁਣ ਸਾਡੀ ਹੈਗੀ ਹੈ ਸੀ ਪਾਰਟ ਫਿਲਿੰਗ ਦੀ ਬਲੈਂਕਸ। ਇਹ 'ਚ ਕੀ ਹੈਗਾ 1 ਕਰੋੜ ਇਜ਼ ਇਕੁਅਲ ਟੂ ਡੈਸ਼ 10 ਲੱਖ। ਹੁਣ ਇਹਨਾਂ ਨੂੰ ਇਕੁਅਲ ਬਣਾਉਣ ਲਈ ਕੀ ਕਰਾਂਗੇ, ਦੇਖੋ ਹੁਣ 1 ਕਰੋੜ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 7 1 2 3 4 5 6 7 ਐਂਡ 10 ਲੱਖ ਦੇ ਵਿੱਚ ਕਿੰਨੀਆਂ ਹੋਣਗੀਆਂ 6 ਜ਼ੀਰੋਜ਼ 1 2 3 4 5 6। ਹੁਣ ਇਹ ਵਾਲੀਆਂ 6 ਜ਼ੀਰੋਜ਼ ਇਹ ਵਾਲੀਆਂ 6 ਜ਼ੀਰੋਜ਼ ਨਾਲ ਕੈਂਸਲ ਹੋ ਗਈਆਂ। ਸਾਡੇ ਕੋਲ ਕੀ ਬਚਿਆ ਓਨਲੀ 10। ਤੇ ਇਹਨੂੰ ਇਕੁਅਲ ਬਣਾਉਣ ਲਈ ਵੀ ਆਪਾਂ ਇੱਥੇ ਕੀ ਫਿਲ ਕਰਾਂਗੇ 10। ਨੈਕਸਟ ਫਿਲਿੰਗ ਦੀ ਬਲੈਂਕਸ ਇਹਦੇ ਵਿੱਚ ਕੀ ਹੈ 1 ਕਰੋੜ ਇਜ਼ ਇਕੁਅਲ ਟੂ 1 ਮਿਲੀਅਨ। ਹੁਣ ਕਰੋੜ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 7 1 2 3 4 5 6 7 ਐਂਡ 1 ਮਿਲੀਅਨ ਦੇ ਵਿੱਚ 6 1 2 3 4 5 6। ਇਹ ਵਾਲੀਆਂ 6 ਜ਼ੀਰੋਜ਼ ਇਹ ਵਾਲੀਆਂ 6 ਜ਼ੀਰੋ ਨਾਲ ਕੈਂਸਲ ਹੋ ਗਈਆਂ। ਸਾਡੇ ਕੋਲ ਕੀ ਬਚਿਆ 10। ਤਾਂ 1 ਕਰੋੜ ਇਜ਼ ਇਕੁਅਲ ਟੂ 10 ਮਿਲੀਅਨ ਦੇ ਇਕੁਅਲ ਹੋਊਗਾ। ਤਾਂ ਹੁਣ 1 ਮਿਲੀਅਨ ਇਜ਼ ਇਕੁਅਲ ਟੂ ਡੈਸ਼ ਲੱਖ। ਹੁਣ ਇੱਥੇ 1 ਮਿਲੀਅਨ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੋਣਗੀਆਂ 6 ਤੇ ਲੱਖ ਦੇ ਵਿੱਚ 5। ਇੱਥੇ ਵੀ ਇਕੁਅਲ ਬਣਾਉਣ ਲਈ ਅਸੀਂ ਕੀ ਫਿਲ ਕਰਾਂਗੇ 10। ਤਾਂ 1 ਮਿਲੀਅਨ ਕਿਹਦੇ ਇਕੁਅਲ ਹੋਊਗਾ 10 ਲੱਖ ਦੀ। ਹੁਣ ਸਾਡਾ ਨੈਕਸਟ ਕੁਐਸਚਨ ਹੈ ਸੈਕਿੰਡ ਕੁਐਸਚਨ। ਇਹ 'ਚ ਕੀ ਕਰਨਾ ਹੈ ਪਲੇਸ ਕਾਮਾਸ ਕਰੈਕਟਲੀ ਐਂਡ ਰਾਈਟ ਦੀ ਨਿਊਮਰਲਸ। ਆਪਾਂ ਨੇ ਸਹੀ ਜਗ੍ਹਾ ਤੇ ਕਾਮਾਸ ਲਗਾਉਣੇ ਆ ਐਂਡ ਜਿਹੜੇ ਸਾਨੂੰ ਇਹ ਫਾਰਮ ਦਿੱਤੀ ਹੋਈ ਹੈ ਉਹਨੂੰ ਅਸੀਂ ਕੀ ਕਰਨਾ ਨਿਊਮਰਲ ਨੰਬਰ ਫਾਰਮ ਦੇ ਵਿੱਚ ਰਾਈਟ ਕਰਨਾ ਹੈ। ਹੁਣ ਦੇਖੋ ਫਸਟ ਕੀ ਹੈ ਇਹਨੂੰ ਲਿਖਣ ਦਾ ਸਹੀ ਤਰੀਕਾ ਕੀ ਹੈਗਾ, ਸਾਨੂੰ ਕੀ ਕਿਹਾ 73 ਲੱਖ 73 ਲੱਖ। ਹੁਣ 73 ਲਿਖਾਂਗੇ। ਹੁਣ ਲੱਖ ਕਿਹਾ ਲੱਖ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇਗੀਆਂ 5। ਤਾਂ ਆਪਾਂ 5 ਡਿਜਿਟ ਲਗਾ ਲਾਂਗੇ 1 2 3 4 5। ਇਸ ਤਰ੍ਹਾਂ ਆਪਾਂ 5 ਸਾਈਨ ਲਗਾ ਲਾਂਗੇ। ਇਸ ਤੋਂ ਬਾਅਦ ਕੀ ਕਿਹਾ ਤਾਂ ਜੋ ਸਾਡੀ ਕੋਈ ਗਲਤੀ ਨਾ ਹੋਵੇ 73 ਲੱਖ। ਉਸ ਤੋਂ ਬਾਅਦ ਕੀ ਕਿਹਾ 75,000 75,000 ਮੀਨਸ 1000 ਦੇ ਪਿੱਛੇ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 3 ਡਿਜਿਟ ਛੱਡਾਂਗੇ ਤਾਂ ਇੱਥੇ ਕੀ ਆ ਜਾਊਗਾ ਸਾਡਾ 75। ਉਸ ਤੋਂ ਬਾਅਦ 307 ਤੇ ਕੀ ਆ ਜਾਊਗਾ 307। ਇਹ ਤਾਂ ਸਿੰਪਲ ਸੀ ਮੀਨਸ ਇਹਦੇ ਵਿੱਚ ਕੋਈ ਜ਼ੀਰੋ ਨਹੀਂ ਆਈ। ਹੁਣ ਇਹਦੇ ਨਾਲ ਦੇ ਅਸੀਂ ਇੱਕ ਕੁਐਸਚਨ ਹੋਰ ਸੋਲਵ ਕਰਦੇ ਹਾਂ ਜਿਹਦੇ ਵਿੱਚ ਜ਼ੀਰੋਜ਼ ਆਉਣਗੀਆਂ। ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਰਾਈਟ ਕਰਨਾ ਤਾਂ ਜੋ ਤੁਹਾਡੀ ਕੋਈ ਗਲਤੀ ਨਾ ਹੋਵੇ। ਹਾਂਜੀ ਹੁਣ ਸਾਡਾ ਸੈਕਿੰਡ ਕੁਐਸਚਨ ਹੈ। ਸੈਕਿੰਡ ਕੁਐਸਚਨ ਦੇ ਵਿੱਚ ਕੀ ਕਿਹਾ ਹੋਇਆ ਆਪਾਂ ਨੂੰ ਪਲੇਸ ਕਾਮਾਸ ਕਰੈਕਟਲੀ ਐਂਡ ਰਾਈਟ ਦੀ ਨਿਊਮਰਲਸ। मीनस की करना असी ने इनू नंबर फॉर्म दे विच लिखना। नंबर फॉर्म दे विच लिखण तो बाद करैक्ट जगह ते कॉमास लगाने। चलो हुण असी अपना क्वेश्चन पढ़ते हैं। फर्स्ट पार्ट की है 73,75,307।
ਹੁਣ ਇਹਨੂੰ ਅਸੀਂ ਨੰਬਰ ਫਾਰਮ ਦੇ ਵਿੱਚ ਕਿਵੇਂ ਰਾਈਟ ਕਰਨਾ। ਦੇਖੋ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਿਹਾ ਹੋਇਆ 73 ਲੱਖ। ਹੁਣ ਸਾਨੂੰ ਪਤਾ ਵੀ ਲੱਖ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 5। ਸਭ ਤੋਂ ਪਹਿਲਾਂ ਆਪਾਂ 73 ਰਾਈਟ ਕਰਾਂਗੇ, ਉਸ ਤੋਂ ਬਾਅਦ ਆਪਾਂ 5 ਡਿਜਿਟ ਛੱਡ ਲਾਂਗੇ 1 2 3 4 5 ਮੀਨਸ 5 ਸਾਈਨ ਲਗਾ ਲਾਂਗੇ ਤਾਂ ਜੋ ਸਾਡੀ ਕੋਈ ਗਲਤੀ ਅੱਗੇ ਨਾ ਹੋਵੇ, ਕਿਉਂਕਿ ਸਾਨੂੰ ਪਤਾ ਹੈ ਵੀ 73 ਲੱਖ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 5, ਤਾਂ ਆਪਾਂ 5 ਪਲੇਸਿਸ ਦੇ ਸਾਈਨ ਲਗਾ ਲਾਂਗੇ। ਉਸ ਤੋਂ ਬਾਅਦ 75,000 ਦੇ ਪਿੱਛੇ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 3 1 2 3 ਮੀਨਸ ਇੱਥੇ ਕੀ ਕਰਾਂਗੇ ਆਪਾਂ 75 ਰਾਈਟ ਕਰਾਂਗੇ। ਇਸ ਤੋਂ ਬਾਅਦ ਫਿਰ ਕੀ ਕਿਹਾ ਹੋਇਆ ਆਪਾਂ ਨੂੰ 307। ਹੁਣ ਆਪਣੇ ਕੋਲੇ 307 ਦੀ ਪਲੇਸ ਬਚੀ ਹੈ, ਆਪਾਂ 307 ਰਾਈਟ ਕਰ ਦਾਂਗੇ। ਹੁਣ ਉਸ ਤੋਂ ਬਾਅਦ ਆਪਾਂ ਨੂੰ ਕੁਐਸਚਨ ਦੇ ਵਿੱਚ ਕੀ ਕਿਹਾ ਸੀ ਪਲੇਸ ਕੌਮਾਸ। ਹੁਣ ਆਪਾਂ ਇਸ ਕੌਮਾਸ ਵੀ ਲਗਾਉਣੇ ਆ, ਜਿਵੇਂ ਆਪਾਂ ਇੰਟਰੋਡਕਸ਼ਨ ਪਾਰਟ ਦੇ ਵਿੱਚ ਪਹਿਲਾਂ ਪੜਿਆ ਸੀ ਵੀ ਜਿਹੜੇ ਕੌਮਾਸ ਨੇ ਉਹ ਆਪਾਂ ਲਾਸਟ ਤੋਂ ਲਗਾਉਣਾ ਸਟਾਰਟ ਕਰਦੇ ਆ। ਤਾਂ ਪਹਿਲਾਂ ਆਪਣਾ ਫਸਟ 3 ਡਿਜਿਟ ਦਾ ਪੇਅਰ ਹੁੰਦਾ ਹੈ, ਜਿੱਥੇ ਕੌਮਾ ਹੁੰਦਾ ਉਸ ਤੋਂ ਬਾਅਦ 2 ਡਿਜਿਟ ਦਾ ਪੇਅਰ ਹੁੰਦਾ। ਤਾਂ ਇਹ ਕੀ ਹੋ ਗਿਆ ਸਾਡਾ ਕਰੈਕਟ ਆਨਸਰ। ਇਸ ਤੋਂ ਬਾਅਦ ਸਾਡਾ ਬੀ ਪਾਰਟ ਕੀ ਹੈ ਉਹ ਦੇਖਦੇ ਹਾਂ। 23,30,10 ਮੀਨਸ ਦੇਖੋ ਇਹਦੇ ਵਿੱਚ ਤਾਂ ਆਪਣੇ ਕੋਲ ਕਿਤੇ ਵੀ ਜ਼ੀਰੋਜ਼ ਨਹੀਂ ਆਈ। ਹੁਣ ਇਹ ਵਾਲੇ ਡਿਜਿਟ ਲਗਾਉਣ ਦਾ ਮਤਲਬ ਕੀ ਹੈ ਵੀ ਸਾਡੀ ਕੋਈ ਗਲਤੀ ਮਿਸਟੇਕ ਜਿਹੜੀ ਹੈ ਨਾ ਹੋਵੇ। ਹੁਣ ਜਿਵੇਂ ਇਹਦੇ ਚ ਆਪਾਂ ਚੈੱਕ ਕਰਦੇ ਹਾਂ ਕੀ ਕਿਹਾ ਹੈ ਆਪਾਂ ਨੂੰ 23 ਲੱਖ। 23 ਲੱਖ ਦੇ ਵਿੱਚ ਕਿੰਨੀਆਂ ਜ਼ੀਰੋਜ਼ ਹੁੰਦੀਆਂ ਨੇ 5 ਪਲੇਸਿਸ ਦੀ ਆਪਾਂ ਜਗ੍ਹਾ ਲਗਾ ਲਾਂਗੇ 1 2 3 4 5। ਹੁਣ ਉਸ ਤੋਂ ਬਾਅਦ ਕੀ ਕਿਹਾ ਹੈ 30,000 3 ਜ਼ੀਰੋਜ਼ ਹੁੰਦੀਆਂ ਨੇ ਤੇ ਇੱਥੇ ਕੀ ਆ ਜਾਊਗਾ ਸਾਡਾ 30। ਉਸ ਤੋਂ ਬਾਅਦ ਕੀ ਕਿਹਾ ਆਪਾਂ ਨੂੰ ਓਨਲੀ 10 100 ਦੀ ਗੱਲ ਨਹੀਂ ਹੋਈ 10 ਮੀਨਸ ਇੱਥੇ ਕੀ ਆ ਜਾਊਗਾ ਸਾਡਾ 10 ਜੋ ਜਗ੍ਹਾ ਬਚੀ ਹੈ ਉੱਥੇ ਅਸੀਂ ਕੀ ਫਿਲ ਕਰਾਂਗੇ ਜ਼ੀਰੋਜ਼ ਮੀਨਸ ਸਾਡੀ ਕੋਈ ਮਿਸਟੇਕ ਨਾ ਹੋਵੇ। ਹੁਣ ਦੇਖੋ ਇੱਥੇ ਕਰੈਕਟਲੀ ਕੌਮਾਸ ਲਗਾਉਣੇ ਨੇ ਆਪਾਂ ਨੇ 3 ਪੇਅਰ ਲਾਸਟ ਤੋਂ, ਇੱਥੇ ਕੌਮਾ, ਉਸ ਤੋਂ ਬਾਅਦ 2 ਦਾ ਪੇਅਰ ਹੁੰਦਾ ਇਹ ਵਾਲਾ ਕੌਮਾ। ਇਸ ਤੋਂ ਬਾਅਦ ਅਸੀਂ ਆਪਣਾ ਥਰਡ ਕੁਐਸਚਨ ਸੋਲਵ ਕਰਦੇ ਹਾਂ। ਹਾਂਜੀ ਸਾਡਾ ਥਰਡ ਕੁਐਸਚਨ ਕੀ ਆ ਦੇਖੋ ਆਪਾਂ ਪੜ੍ਹਦੇ ਹਾਂ ਇਹਨੂੰ ਥਰਡ ਕੁਐਸਚਨ ਨੂੰ। ਇਨਸਰਟ ਕੌਮਾ ਸੁਟੇਬਲੀ ਮੀਨਸ ਆਪਾਂ ਨੇ ਕੀ ਕਰਨਾ ਇਹਦੇ ਵਿੱਚ ਕੌਮਾਸ ਲਗਾਉਣੇ ਨੇ ਐਂਡ ਰਾਈਟ ਦੀ ਨੇਮਸ ਅਕੋਰਡਿੰਗ ਟੂ ਇੰਡੀਅਨ ਸਿਸਟਮ ਆਫ ਨਿਊਮਰੇਸ਼ਨਸ। ਹੁਣ ਆਪਾਂ ਨੇ ਕੀ ਕਰਨਾਗਾ ਇੰਡੀਅਨ ਸਿਸਟਮ ਦੇ ਅਕੋਰਡਿੰਗ ਆਪਾਂ 2 ਸਿਸਟਮ ਪੜ੍ਹੇ ਸੀ ਇੰਡੀਅਨ ਤੇ ਇੰਟਰਨੈਸ਼ਨਲ ਇੰਟਰੋਡਕਸ਼ਨ ਦੇ ਵਿੱਚ। ਹੁਣ ਆਪਾਂ ਨੇ ਇਹਨੂੰ ਇੰਡੀਅਨ ਸਿਸਟਮ ਦੇ ਅਕੋਰਡਿੰਗ ਇਸ ਨੰਬਰ ਦਾ ਜਿਹੜਾ ਨਾਮ ਹੈ ਉਹ ਰਾਈਟ ਕਰਨਾ ਹੈ। ਦੇਖੋ ਆਪਾਂ ਨੂੰ ਕੀ ਦਿੱਤਾ ਹੋਇਆ ਨੰਬਰ ਦਿੱਤਾ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕੌਮਾਸ ਲਗਾਵਾਂਗੇ। ਕੌਮਾਸ ਕਿਵੇਂ ਲਗਾਉਣੇ ਇੰਡੀਅਨ ਸਿਸਟਮ ਦੇ ਅਕੋਰਡਿੰਗ। ਫਸਟ ਪੇਅਰ ਸਾਡਾ 3 ਦਾ ਹੁੰਦਾ ਹੈ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਪੇਅਰ ਹੁੰਦੇ ਆ ਉਹ 2 ਦੇ ਹੁੰਦੇ ਆ। ਹੁਣ ਦੇਖੋ ਜਿਹੜਾ ਸਾਡਾ ਫਸਟ ਡਿਜਿਟ ਹੈ 8, ਇਹ ਤੋਂ ਬਾਅਦ ਕਿੰਨੇ ਡਿਜਿਟ ਨੇ 1 2 3 4 5 6 7। ਹੁਣ 7 ਡਿਜਿਟ ਕਿਹਦੇ ਵਿੱਚ ਹੁੰਦੇ ਆ 7 ਜ਼ੀਰੋਜ਼ ਕਿਹਦੇ ਵਿੱਚ ਹੁੰਦੀਆਂ ਨੇ ਕਰੋੜ ਦੇ ਵਿੱਚ ਮੀਨਸ ਇਹ ਸਾਡਾ ਕੀ ਬਣ ਗਿਆ 8 ਕਰੋੜ। ਕੀ ਲਿਖਾਂਗੇ ਇਹਨੂੰ ਸਭ ਤੋਂ ਪਹਿਲਾਂ ਆਪਾਂ 8 ਕਰੋੜ। ਉਸ ਤੋਂ ਬਾਅਦ 75 ਦੇ ਪਿੱਛੇ ਕਿੰਨੀਆਂ ਜ਼ੀਰੋਜ਼ ਨੇਗੀਆਂ 5 ਮੀਨਸ 5 ਡਿਜਿਟ ਨੇ। 5 ਡਿਜਿਟ ਕਿਹਦੇ ਵਿੱਚ ਹੁੰਦੇ ਨੇ ਮੀਨਸ 5 ਜ਼ੀਰੋਜ਼ ਲੱਖ ਦੇ ਵਿੱਚ, ਤਾਂ ਇਹ ਕੀ ਬਣ ਗਿਆ ਸਾਡਾ 75 ਲੱਖ। ਉਸ ਤੋਂ ਬਾਅਦ ਦੇਖੋ ਕੀ ਆ 95 ਤੋਂ ਬਾਅਦ ਕਿੰਨੇ ਡਿਜਿਟ ਨੇ 3 ਮੀਨਸ 3 ਜ਼ੀਰੋਜ਼ ਕਿਹਦੇ ਵਿੱਚ ਹੁੰਦੀਆਂ ਨੇ 1000 ਦੇ ਵਿੱਚ, ਤਾਂ ਇਹ ਕੀ ਬਣ ਗਿਆ ਸਾਡਾ 95,000 95,000 ਪਿੱਛੇ ਸਾਡਾ ਕੀ ਬਚਿਆ 762। ਇਸ ਤਰ੍ਹਾਂ ਆਪਾਂ ਇਹਨੂੰ ਇੰਡੀਅਨ ਸਿਸਟਮ ਦੇ ਅਕੋਰਡਿੰਗ ਰਾਈਟ ਕਰਨਾ। ਦੇਖੋ ਸਾਡਾ ਸੈਕੰਡ ਕੁਐਸਚਨ ਕੀ ਹੈ ਇਹਦਾ ਡੀ ਪਾਰਟ ਹੈਗਾ। 2 ਕੁਐਸਚਨ ਲਏ ਨੇਗੇ, ਬਾਕੀ ਤੁਸੀਂ ਖੁਦ ਸੋਲਵ ਕਰਕੇ ਦੇਖਿਓ। ਦੇਖੋ ਹੁਣ ਇਹਦੇ ਵਿੱਚ ਵੀ ਆਪਾਂ ਪਹਿਲਾਂ ਕੌਮਾਸ ਲਗਾਵਾਂਗੇ ਲਾਸਟ ਤੋਂ 3 ਡਿਜਿਟ ਫਿਰ 2 ਦੇ ਪੇਅਰ। ਹੁਣ ਇਹ ਕੀ ਬਣ ਗਿਆ ਦੇਖੋ 9 ਤੋਂ ਬਾਅਦ ਕਿੰਨੇ ਡਿਜਿਟ ਨੇ 7 ਜ਼ੀਰੋਜ਼ ਕਰੋੜ ਦੇ ਵਿੱਚ ਹੁੰਦੀਆਂ ਨੇ ਮੀਨਸ ਕੀ ਹੋ ਗਿਆ 9 ਸਾਡਾ ਸਭ ਤੋਂ ਪਹਿਲਾਂ 9 ਕਰੋੜ ਫਿਰ 84 ਲੱਖ ਦੇ ਵਿੱਚ 5 ਜ਼ੀਰੋਜ਼ ਹੁੰਦੀਆਂ ਨੇ ਤੇ ਕੀ ਬਣ ਜੂਗਾ 85 ਲੱਖ 32,000 32,000
लास्ट ते की बचे साडा 701। इस तरह आप इंडिसिस के अकॉर्डिंग राइट करांगे। इस तो बाद साडा नैक्सट क्वेश्चन हैगा, हाँ जी साडा 4th क्वेश्चन अगे। इस की कहा आपां स्टेटमेंट पढ़ते हैं, इंसर्ट कॉमा सुटेबली एंड राइट द नेम्स अकॉर्डिंग टू इंडियन इंटरनेशनल सिस्टम ऑफ न्यूमरेशन। मीनस की करना, आप सब तो पहले ये कॉमाज लगाने ने, उस तो बाद जी सानू न्यूमरेशन फॉर्म दी हुई है, नंबर की फॉर्म दी हुई है, उन्हें इंटरनेशनल नंबर के असीं राइट करना। हुण सब तो पहला असीं कॉमाज लगाउण लई की करांगे, सानू पता है भी जो असीं इंडियन सिस्टम दे विच कॉमाज लगाउने हुंदे आ तां साडा फर्स्ट पेयर 3 दा हुंदा है, सेम इंटरनेशनल दे विच भी 3 दा हुंदा है। उस तो बाद इंडियन सिस्टम के अकॉर्डिंग आपां 2-2 दे पेयर लैंदे आ, बट इहदे च नहीं हुंदा एवें, इहदे च असीं 3-3 दे पेयर ही लैंदे आ। मीनस पहला पेयर है जिहड़ा साडा 3 डिजिट दा होगा ते नैक्सट पेयर होगा जिहड़ा वो भी 3 डिजिट दा होगा। हुण इहनूं आपां राइट किवें करना हैगा इंटरनेशनल दे अकॉर्डिंग। हुण देखो 78 सानू पता है भी जिहड़ा इंटरनेशनल सिस्टम हुंदा ਉਹਦੇ ਵਿੱਚ लैख नहीं हुंदा, लैख की जगह ते की आ जांदा है मिलियन। हुण इत्थे साडा की हो गया है 78 मिलियन। उस तो बाद 921 कितने जीरोज ने 3, मीनस की होगा 921,092 किवें लिखांगे फिर आपां इहनूं 78 मिलियन। उस तो बाद की है साडा 78 मिलियन तो बाद 921,000 की होगा 21,000 लास्ट से की रह गया कला 92 मीनस की आजूगा इत्थे 92। हाँ जी साडा अपना नैक्सट क्वेश्चन देख रहे हैं डी पार्ट। हुण इस पार्ट दे विचों असीं फर्स्ट ए तो लैके डी तक पार्ट ने, फर्स्ट ते ए पार्ट ते डी पार्ट लिया, बाकी तुसीं खुद सॉल्व करके देखियो। हुण देखो थर्ड डी पार्ट है जिहड़े उहदे विच कॉमास किवें लगावांगे, उवें फर्स्ट ओही रूल फॉलो करांगे 3-3 दे पेयर, फर्स्ट 3 डिजिट तो बाद कॉमास, नैक्सट 3 डिजिट तो बाद कॉमास। तो फिर एक ही बन गया हुण साडे कोले 48,49,831 मीनस इत्थे 0 आ गई तो इनू आपां की लिखांगे 49 की आ जाऊगा ये 48 मिलियन। नेक्स्ट की है 49,000 लास्ट तक की बचे साडा 831 की लिखांगे आपां इहनूं 831। हाँ जी इसी साडी अज दी एक्सरसाइज। जेकर तुहानूं एक्सरसाइज दे सारे समझ लगे होण तां वीडियो नूं लाइक करो, शेयर करो ते रैड बटन नूं दब के चैनल सबसक्राइब करो तां जो तुहानूं आउण वाली हर वीडियो की नोटिफिकेशन मिलती रहे। मिलदे आं, बाय बाय।